सुपरहिट पंजाबी चैनल वेख रहे सारे ही दर्शकों को प्यार भरी सत श्री अकाल। बहुत वधिया मूवी सी भाजी। ਕੀ ਲੱਗਿਆ ਖਾਸ? सारी स्टोरी डिफरेंट सी बिल्कुल ते एक्टिंग बहुत मतलब कि फनी मूवी है ते फैमिली मूवी है, सारे जरूर देखनी चाहिए। 5 आउट ऑफ 5। बहुत बढ़िया सर, मित्रा चला ट्रैक बहुत बढ़िया मूवी, बहुत बढ़िया। बच्चे लेके आवांगे फिर देखना दोबारा होए। बहुत ਵਧੀਆ ਸੀ, ਬਹੁਤ ਵਧੀਆ। ਬਹੁਤ ਫਨੀ ਸੀਗੀ, ਜੋ ਉਹਨਾਂ ਦੇ ਪਾਪਾ ਦਾ ਰੋਲ ਸੀ ਸਭ ਤੋਂ ਅੱਛਾ ਸੀਗਾ, ਜੋ ਫਨੀ। ਬਾਕੀ ਤੋਂ ਕਿੰਨੇ ਸਟਾਰ? 5 5 ਤੋਂ 5 बहुत बढ़िया था। ਕੀ ਲੱਗਿਆ ਖਾਸ? कॉमेडी बहुत ज्यादा थी। ਐਸਾ ਵਸੂਲ पूरा ਬਾਕੀ ਤੋਂ ਕਿੰਨੇ ਸਟਾਰ? 5 आउट ऑफ 5। मूवी ਕਿਸ ਤਰ੍ਹਾਂ ਲੱਗੀ? बहुत कमाल ਤੇ ਟਰੱਕਾਂ ਵਾਲਿਆਂ ਵਾਸਤੇ ਵੀ ਬਹੁਤ ਵਧੀਆ ਸੀਗਾ, ਲੇਕਿਨ ਜਿਹੜਾ ਲਾਸਟ ਦੇ ਵਿੱਚ ਸੀ ਬਹੁਤ ਵਧੀਆ ਕਮੇਡੀ ਸੀ। ਪੂਰੇ ਦੇ ਪੂਰੇ ਨੰਬਰ ਨੇ ਤੇ ਸਟੋਰੀ ਸਾਰਿਆਂ ਦੀ ਘਰ ਵਾਈਜ਼ ਵੀ ਤੇ ਸੜਕਾਂ ਵਾਲਿਆਂ ਲਈ ਵੀ ਬਹੁਤ ਵਧੀਆ ਸੀ। ਥੈਂਕ ਯੂ। बहुत अच्छी, वेरी नाइस, वेरी एंटरटेनिंग। ਬਾਕੀ ਤੋਂ ਕਿੰਨੇ ਸਟਾਰ ਦੋਗੇ? 4 ਕਿਸ ਤਰ੍ਹਾਂ ਲੱਗੀ? 4.5 ਸਰ। ਬਹੁਤ ਵਧੀਆ ਬਹੁਤ ਵਧੀਆ ਕਿਸ ਤਰ੍ਹਾਂ ਮੂਵੀ ਲੱਗੀ? ਬਹੁਤ ਵਧੀਆ ਜੀ। ਕਿਸ ਤਰ੍ਹਾਂ ਲੱਗੀ? ਸਰ ਬਹੁਤ ਵਧੀਆ ਮੂਵੀ ਸੀ। ਮੂਵੀ ਲੱਗੀ? बहुत अच्छी, बहुत अच्छी, बहुत कमाल। ਬਾਕੀ ਤੋਂ ਕਿੰਨੇ ਸਟਾਰ? पूरे दे पूरे बहुत अच्छी। मूवी कैसी लगी? बहुत बहुत बढ़िया मूवी है जी, बहुत बढ़िया। क्या खास था? ਬੜੇ ਚਿਰਾਂ ਤੋਂ ਬਾਅਦ ਅਮਰਿੰਦਰ ਗਿੱਲ ਨੂੰ ਦੇਖ ਕੇ ਬਹੁਤ ਵਧੀਆ ਲੱਗਾ। ਸਪੈਸ਼ਲ ਤਾਂ ਉਹੀ ਸੀ, ਬਾਕੀ ਤਾਂ ਚਲੋ ਜਿਹੜਾ ਮੂਵੀ ਸੀ ਤਾਂ ਪੰਜਾਬੀ ਮੂਵੀ ਜੋ ਬਹੁਤ ਵਧੀਆ ਸੀ। बाकी तो कितने स्टार हो? 4.5। कैसी मूवी लगी? कैसी मूवी लगी? सर बहुत ਵਧੀਆ